ਪਹਿਲਾਂ ਤਾਂ ਪਤਾ ਕੀ ਆ, ਅਸੀਂ ਕਬੱਡੀ ਖੇਡਦੇ ਹਾਂ ਨਾ, ਅਤੇ ਸਾਨੂੰ ਗਰਾਊਂਡ ਦੇ ਵਿੱਚ ਸਾਰੇ ਪਿਆਰ ਕਰਦੇ ਆ, ਗੁੱਡ ਆ, ਕੋਈ ਚੱਕਰ ਨਹੀਂ। ਕੋਚਾਂ ਕੋਲ ਪਲੇਅਰ ਤਿਆਰ ਹੋ ਕੇ ਆਉਂਦੇ ਆ, ਕਲੱਬਾਂ ਕੋਲ ਬਾਹਰ ਤਿਆਰ ਹੋ ਕੇ ਜਾਂਦੇ ਆ। ਜਦੋਂ ਪਲੇਅਰ ਦੀ ਹਾਲਤ ਮਾਰੀ ਹੋਈ ਹੁੰਦੀ, ਨਾ ਕੋਚ ਨਾ ਕਲੱਬ ਕੋਈ ਨਹੀਂ ਪੁੱਛਦਾ, ਆ ਭਾਈ ਰਾਣਾ ਧਾਮੀ ਆ, ਮੈਂ ਇਹਨੂੰ ਜਾਣਦਾ ਵੀ ਨਹੀਂ ਯਾਰ, ਵੀ ਕੌਣ ਆ, ਕਿੱਥੋਂ ਆ। ਬਾਈ ਦਾ ਮੈਨੂੰ ਫੋਨ ਆਇਆ ਵੀ ਤੈਨੂੰ ਸਨਮਾਨਿਤ ਕਰਨਾ, ਠੀਕ ਹੈ ਨਾ। ਇਹਨਾਂ ਕਰਕੇ ਕੌਡੀ ਬਚੀ ਆ, ਨਾ ਕਿ ਕੋਚਾਂ ਕਰਕੇ, ਨਾ ਕਲੱਬਾਂ ਕਰਕੇ ਬਚੀ ਆ। ਪਲੇਅਰ ਹੁੰਦਾ, ਪਲੇਅਰ ਖੇਡਦਾ ਯਾਰ, ਤਕੜਾ ਖੇਡਦਾ। ਜੇ ਉਹ 10 ਸਾਲ ਤਕੜਾ ਖੇਡ ਜਾਂਦਾ ਤੂੰ ਉਹਨਾਂ ਦਾ ਆਪਦਾ, ਜੇ ਉਹਦੇ 1 ਸਾਲ ਸੱਟ ਵੱਜ ਜਾਂਦੀ ਉਦੋਂ ਕੋਈ ਪੁੱਛਦਾ ਨਹੀਂ ਉਹਨੂੰ। ਹੁਣ ਉੱਥੇ ਜੇ ਧਰਨੇ ਦੀ ਗੱਲ ਹੁੰਦੀ ਆ, ਉਹ ਬੰਦੀ ਸਿੰਘ ਦਾ ਧਰਨਾ ਲੱਗਾ, ਮੈਂ ਉੱਥੋਂ ਆਇਆ, ਉੱਥੋਂ ਆ ਮੁੰਡਿਆਂ ਦਾ, 2 ਮੁੰਡੇ ਮੇਰੇ ਨਾਲ ਆਇਆ, ਉੱਥੋਂ ਗੱਡੀ ਲੈ ਕੇ ਆਇਆ, ਮੈਂ ਉੱਥੇ ਹੁੰਦਾ ਮੈਂ। ਅਤੇ ਪਰ ਰੌਲਾ ਤਾਂ ਇਹੀ ਆ, ਧਰਨੇ 'ਤੇ ਕਿਹੜਾ ਪਲੇਅਰ ਚਾਹੇ ਕਿਹੜਾ ਪ੍ਰਮੋਟਰ ਪਹੁੰਚਿਆ, ਜਦੋਂ ਆਪਣੇ ਉੱਥੇ ਲੱਗਾ ਸੀਗਾ ਆਪਣਾ ਸਿੱਖੀ ਧਰਨਾ ਕਿਸਾਨੀ ਦਾ, ਉਦੋਂ ਸਾਰੇ ਹੀ ਜਾਂਦੇ ਸੀ, ਹੁਣ ਕਿਹੜਾ ਗਿਆ ਉੱਥੇ, ਦੱਸੋਗੇ ਮੈਨੂੰ? ਵੀ ਰੌਲਾ ਉਸ ਗੱਲ ਦਾ ਨਹੀਂ ਹੁੰਦਾ, ਪਰ ਗੱਲ ਇਹ ਹੁੰਦੀ ਆ ਵੀ ਜੇ ਇਨਸਾਨੀਅਤ ਦੀ ਗੱਲ, ਇਨਸਾਨੀਅਤ ਸਹੀ ਕਰੋ। ਹੁਣ ਇਹਨਾਂ ਬੰਦਿਆਂ ਕਰਕੇ ਕੌਡੀ ਬਚੀ ਆ, ਜੇ ਪਲੇਅਰ ਆ ਪੁਰਾਣੇ ਯਾਰ, ਪਲੇਅਰ ਬਹੁਤ ਹੋ ਗਏ ਆ, ਮਾੜਾ ਟਾਈਮ ਕਿਸੇ 'ਤੇ ਵੀ ਆ ਸਕਦਾ, ਪਰ ਯਾਰ ਉਹਦੀ ਮਦਦ ਕਰ ਲਓ, ਕਿੱਡੀ ਗੱਲ ਆ। ਲੋਕਾਂ ਲੱਖਾਂ ਕਰੋੜਾਂ ਦੂਜਿਆਂ ਨੂੰ ਦੇਈ ਜਾਂਦੇ ਆ, ਅਤੇ ਉਹਨਾਂ ਨੂੰ 10-10 ਕਰਕੇ ਵੀ ਕਰ ਦਿਓਗੇ ਤਾਂ ਵੀ ਬੰਦੇ ਸਾਈ ਆ। ਬਾਕੀ ਧੰਨਵਾਦ ਭਰਾਓ, ਜੇ ਗਲਤ ਬੋਲਿਆ ਕਰ ਮੈਨੂੰ ਮਾਫ਼ ਕਰ ਦਿਓ, ਸੋਰੀ। ਬਾਕੀ ਬਾਈ ਮੱਖਣ ਬੋਲਦਾ, ਇਹ ਤੋਂ ਬਾਅਦ ਸਜੋਰ ਨਾਲ ਤਾਲੀ ਲਾ ਦੇ। ਬਹੁਤ ਰਾਜੇ ਰਾਣੇ ਧਾਮੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਵਿਸ਼ੇਸ਼ ਮਾਨ ਸਨਮਾਨ ਦੇ ਵਾਸਤੇ ਗੁਰਜੀਤ ਤੂਤ ਨੂੰ ਸੱਦਾ ਦਿੱਤਾ। ਵਿਕਰਮ ਧਾਮੀ ਜੀ ਪਿੱਪਲਾਂ ਵਾਲਾ ਵਾਸੀ, ਸੋਹਣ ਸਿੰਘ ਯਾਦਗਾਰੀ, ਇਹ ਕਬੱਡੀ ਕੱਪ ਤੂਤਾਂ ਦੇ ਗੁਰਜੀਤ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਪ੍ਰੋਫੈਸਰ ਮੱਖਣ ਸਿੰਘ ਦੇ ਬੋਲ ਹੁੰਦੇ ਸਨ, ਇੱਕ ਤੂਤਾਂ ਦਾ ਗੁਰਜੀਤ ਘੋੜੇ ਜਿਹਦੀ ਕੌਡੀ ਨਾਲ ਪ੍ਰੀਤ ਘੋੜੇ ਰੁੜਕੀ ਦਾ। ਸੋਹਣ ਨੇ ਇੱਕ ਵਾਰੀ ਸਹਿਦੋਗੇ ਦੇ ਮੱਖਣ ਨੂੰ ਆਖਿਆ ਵੀ ਕਿੱਡਾ ਬੰਦਾ ਹੈ ਤੂਤਾਂ ਵਾਲਾ ਗੁਰਜੀਤ, ਇਹ ਫੜਨਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਸੋ ਇਹ ਜਾਫੀ ਕਿਆ ਸਰਾਈਆਂ ਲਾਉਂਦੇ ਸਨ, ਇੱਕ ਵਾਰ ਤੂਤਾਂ ਵਾਲੇ ਉਂਗਲੀ ਖੜੀ ਕਰਕੇ ਦੱਸਦੇ ਵੀ ਨੌਜਵਾਨ ਤਾੜੀਆਂ ਮਾਰ ਦਿਓ ਜੀ, ਇਹਦਾ ਸਟਾਈਲ ਸੀਗਾ, ਇਹ ਸਟਾਈਲ ਸੀਗਾ ਇਸ ਨੌਜਵਾਨ ਦਾ। ਸੋ ਜੋ ਲੋਕਾਂ ਦੇ ਦਿਲਾਂ ਦੇ ਉੱਪਰ ਅੱਜ ਵੀ ਰਾਜ ਕਰਦਾ ਹੈ ਇਹ ਸਟਾਈਲ, ਮਾਨ ਸਨਮਾਨ ਵਿਸ਼ੇਸ਼ ਤੌਰ 'ਤੇ ਸਾਰੀ ਹੀ ਸਮੁੱਚੀ ਪ੍ਰਬੰਧਕੀ ਕਮੇਟੀ ਦਾ, ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਧਾਮੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੂਤਾਂ ਦੇ ਗੁਰਜੀਤ ਦਾ ਮਾਨ ਸਨਮਾਨ ਕੀਤਾ ਹੈ।